ਕਿਸਮਤ ਚੰਗੀ ਸੀ ਨਹੀਂ ਤਾਂ ਤੂੰ ਵੀ ਹੁਣ ਜਿਵੇਂ ਬਰਫ਼ ਦਾ ਟੁਕੜਾ ਰੁੜਿਆ ਜਾ ਰਿਹਾ ਨਾ ਐ ਰੁੜੀ ਜਾ ਰਿਹਾ ਹੋਣਾ ਸੀ ਔਰ ਮੈਂ ਓ ਦਸੰਬਰ ਮੇਂ ਜਬ ਜਮਨਾ ਸ਼ੁਰੂ ਹੋਤਾ ਤੋ ਖੇਲਣਾ ਕਬ ਸਟਾਰਟ ਕਰਤੇ ਹੋ ਖੇਲਣਾ ਦਸੰਬਰ ਕੇ ਐਂਡਿੰਗ ਤੱਕ ਯੇ ਸੋ ਬਈ ਇੱਥੇ ਪਹੁੰਚ ਗਏ ਆਪਾਂ ਸੰਗਮ ਪੁਆਇੰਟ ਤੇ ਇਹ ਸੰਗਮ ਪੁਆਇੰਟ ਕੀ ਹੈ ਇੱਥੇ ਇੰਦੁਸ ਨਦੀ ਅਤੇ ਜੰਸਕਰ ਨਦੀ ਹੈ ਜਿਹੜੀ ਇੰਦੁਸ ਮਤਲਬ ਕਿ ਸਿੰਧੂ ਨਦੀ ਹੈ ਜਿਹੜੀ ਉਹ ਦੋਨੋਂ ਆ ਕੇ ਦੇਖ ਲਓ ਇਸ ਥਾਂ 'ਤੇ ਮਿਲ ਜਾਂਦੀਆਂ ਇੱਕ ਇੱਧਰੋਂ ਆ ਰਹੀ ਹੈ ਇੱਕ ਉੱਪਰਾਂ ਤੋਂ ਆ ਰਹੀ ਹੈ ਦੋਨੋਂ ਆ ਕੇ ਜਦੋਂ ਇੱਥੇ ਮਿਲ ਜਾਂਦੀਆਂ ਤਾਂ ਇਹ ਬਣ ਜਾਂਦਾ ਜੀ ਸੰਗਮ ਦੋਨੋਂ ਨਦੀਆਂ ਦਾ ਸੰਗਮ ਹੁੰਦਾ ਸੋ ਤਾਂ ਕਰਕੇ ਸੰਗਮ ਵਿਊ ਪੁਆਇੰਟ ਦੇ ਨਾਂ ਤੋਂ ਜਾਣਿਆ ਜਾਂਦਾ ਸੰਗਮ ਕੈਫੇ ਵੀ ਹੈ ਇੱਥੇ ਅਤੇ ਉੱਚਾ ਪਹਾੜ ਆ ਹੁਣੇ ਅਸੀਂ ਆ ਰਹੇ ਸੀ ਉੱਥੇ ਇੱਕ ਛੋਟਾ ਜਿਹਾ ਪੱਥਰ ਡਿੱਗਿਆ ਸੀਗਾ ਬਾਈ ਨੇ ਨਾਲ ਹੀ ਬ੍ਰੇਕ ਲਾ ਲਈ ਜਿਵੇਂ ਹੀ ਮਤਲਬ ਐਂ ਪੂਰੀ ਧਿਆਨ ਰੱਖਦੇ ਇੱਥੇ ਚਲਾਉਣ ਲੱਗਿਆ ਪਰ ਉਹ ਫਿਰ ਥੋੜ੍ਹੀ ਦੇਰ ਰੁਕੇ ਜਿਵੇਂ ਕੋਈ 10 ਕੁ ਸਕਿੰਟ ਪਤਾ ਲੱਗਿਆ ਕਿ ਨਹੀਂ ਠੀਕ ਆ ਫਿਰ ਅਸੀਂ ਗਾਂਹ ਨੂੰ ਆ ਗਏ ਅਤੇ ਇੱਥੇ ਦੇਖੋ ਕਿੰਨੇ ਕੁੱਤੇ ਆ ਇਹ ਬਾਈ ਆਉਂਦਾ ਜਾਂਦਾ ਰਹਿੰਦਾ ਹੁਣ ਸਪੈਸ਼ਲ ਇਹਨਾਂ ਲਈ ਬ੍ਰੈਡ ਵੀ ਖਰੀਦ ਕੇ ਲੈ ਕੇ ਆਇਆ ਸੀਗਾ ਦੇਖੋ ਉਹਨਾਂ ਨਾਲ ਆਉਂਦੇ ਨੇ ਕੁੱਤਿਆਂ ਨੇ ਪਛਾਣ ਲਿਆ ਇਹਨੂੰ ਦੇਖੋ ਖਾ ਰਿਹਾ ਬ੍ਰੈਡ ਕਿਵੇਂ ਚੜ ਰਿਹਾ ਬਾਈ 'ਤੇ ਇੱਕ ਚੀਜ਼ ਆ ਮੈਨੂੰ ਇੱਦਾਂ ਲੱਗਿਆ ਸੀਗਾ ਕਿ ਸ਼ਾਇਦ ਇਹ ਨਦੀ ਜੰਮੀ ਹੁੰਦੀ ਹੋਊਗੀ ਜੰਮੀ ਹੈ ਕਾਫੀ ਹੱਦ ਤੱਕ ਪਰ ਇੰਨੀ ਨਹੀਂ ਪਾਣੀ ਚੱਲ ਰਿਹਾ ਅਤੇ ਮੈਂ ਇਹੀ ਚੀਜ਼ਾਂ ਦੇਖਣ ਆਇਆ ਸੀਗਾ ਕਿਉਂਕਿ ਜਦੋਂ ਮੈਂ ਸਾਈਬੇਰੀਆ ਗਿਆ ਸੀਗਾ ਰਸ਼ੀਆ ਦੇ ਇੰਨੇ ਠੰਡੇ ਪਾਰਟਸ ਦੇ ਵਿੱਚ ਉੱਥੇ ਹਰ ਨਦੀ ਹਰ ਚੀਜ਼ ਜੰਮ ਚੁੱਕੀ ਸੀ ਉਹਦੇ ਤੋਂ ਵੱਡੇ ਵੱਡੇ 18 ਟਾਇਰ ਦੇ ਟਰਾਲੇ ਲੰਘਦੇ ਸੀਗੇ ਫੌਜੀਆਂ ਦੇ ਟੈਂਕ ਤੱਕ ਲੰਘਦੇ ਸੀ ਆਪਣੇ ਉਹ ਚੀਜ਼ ਬਹੁਤ ਜ਼ਿਆਦਾ ਉੱਤੇਲੇ ਪਾਸੇ ਭਲਾ ਹੋਵੇ ਜਿੱਥੇ ਕੋਈ ਆਰਮੀ ਵਾਲੇ ਯੂਜ਼ ਕਰਦੇ ਹੋਣ ਲੇਕਿਨ ਆਮ ਸਿਵਿਲੀਅਨਸ ਲਈ ਇੱਦਾਂ ਦੀ ਕੋਈ ਜਗ੍ਹਾ ਨਹੀਂ ਜਿਹੜੀ ਇੰਨੀ ਕੁ ਜ਼ਿਆਦਾ ਜੰਮ ਜਾਂਦੀ ਹੋ ਜਿੱਥੇ ਸਕੇਟਿੰਗ ਵਗੈਰਾ ਵੀ ਕਰਦੇ ਆ ਨਾ ਉਹ ਜੰਮੀ ਤਾਂ ਹੁੰਦੀ ਆ ਪਰ ਇੰਨੀ ਨਹੀਂ ਕਿ ਬਈ ਉਹਦੇ ਉੱਤੇ ਤੁਸੀਂ ਟਰੱਕ ਹੀ ਚੜਾ ਦਿਓ ਠੀਕ ਠਾਕ ਜੰਮੀ ਹੁੰਦੀ ਕਿਉਂਕਿ ਜੰਮਣ ਲਈ ਨਾ ਐਟਲੀਸਟ ਟੈਂਪਰੇਚਰ -25-30 ਲਗਾਤਾਰ 15-20 ਦਿਨ ਮਹੀਨਾ 2 ਮਹੀਨੇ 1.5 ਮਹੀਨਾ ਰਹਿਣਾ ਚਾਹੀਦਾ ਫਿਰ ਜਾ ਕੇ ਜੰਮਦੀ ਹੈ ਜੇਕਰ ਆਪਾਂ ਐਂ ਕਹੀਏ ਵੀ ਇੰਨੀ ਕੁ ਨਦੀ ਜੰਮ ਜੇ ਕਿਉਂਕਿ ਇੱਥੇ ਟੈਂਪਰੇਚਰ ਹੁਣ ਦਿਨੇ -4 ਹੋ ਗਿਆ 6 ਹੋ ਜਾਂਦਾ 7 ਹੋ ਜਾਂਦਾ ਰਾਤ ਨੂੰ -18-19 ਚਲਾ ਜਾਂਦਾ ਸੋ ਟਾਈਮ ਨਹੀਂ ਮਿਲ ਪਾਉਂਦਾ ਕਿ ਉਹ ਜੰਮ ਸਕੇ ਜਾਂ ਇੰਨੀਆਂ ਜ਼ਿਆਦਾ ਉਹ ਜੰਮ ਜਾਣ ਜਿਹੜਾ ਨਜ਼ਾਰਾ ਬਹੁਤ ਖੂਬ ਹੈ ਬਈ ਦੋਨੋਂ ਨਦੀਆਂ ਮਿਲ ਰਹੀਆਂ ਉੱਥੇ ਪਾਣੀ ਦਾ ਰੰਗ ਵੀ ਐਂ ਬੜਾ ਸੋਹਣਾ ਜਿਹਾ ਨੀਲਾ ਨੀਲਾ ਜਿਹਾ ਦਿਖਦਾ ਅਤੇ ਇੱਧਰ ਆਇਆ ਪੂਰੇ ਬਰਫ਼ ਨਾਲ ਢੱਕੇ ਹੋਏ ਪਹਾੜ ਇੱਥੇ ਥੋੜ੍ਹੀ ਘੱਟ ਲੱਗ ਰਹੀ ਹੈ ਬਰਫ਼ ਮੈਨੂੰ ਪਤਾ ਨਹੀਂ ਕਿਉਂ ਪਤਾ ਨਹੀਂ ਢਲਦੀ ਢੁਲਦੀ ਰਹਿੰਦੀ ਹੈ ਕਿੱਦਾਂ ਇੱਧਰ ਇਹਲੇ ਪਾਸੇ ਥੋੜ੍ਹੀ ਜ਼ਿਆਦਾ ਜਿਵੇਂ ਜਿਵੇਂ ਉਹ ਪਰਾਂ ਨੂੰ ਦੇਖ ਰਹੇ ਉਹ ਦੇਖੋ ਜ਼ਿਆਦਾ ਹੀ ਚਿੱਟਾ ਦੇਖ ਰਿਹਾ ਉਹਦੇ ਕੋਲ ਲਿਖਿਆ ਬਰੋ ਐਟ ਯੂਅਰ ਸਰਵਿਸ ਪ੍ਰਾਈਡ ਆਫ ਦਾ ਨੇਸ਼ਨ ਹੋਪ ਯੂ ਇੰਜੋਇਡ ਦਾ ਰਾਈਡ ਸੋ ਬਰੋ ਐਟ ਯੂਅਰ ਸਰਵਿਸ ਮਤਲਬ ਬਾਰਡਰ ਰੋਡ ਔਰਗੇਨਾਈਜੇਸ਼ਨ ਐਟ ਯੂਅਰ ਸਰਵਿਸ ਉਹਨਾਂ ਨੇ ਇਹ ਸਾਰੀ ਜਿਹੜੀ ਆ ਰੋਡ ਬਣਾਈ ਹੈ ਚਲੋ ਇੱਥੋਂ ਉੱਧਰੋਂ ਦੀ ਥੱਲੇ ਜਾ ਸਕਦੇ ਹਾਂ ਸਮਰੀਤ ਪਹਿਲਾਂ ਹੀ ਪਹੁੰਚ ਗਈ ਉੱਥੇ ਅਤੇ ਉੱਥੇ ਚੱਲ ਕੇ ਦੇਖ ਰਿਹਾ ਇੱਧਰਲੇ ਪਾਸੇ ਵੀ ਜਾ ਸਕਦੇ ਹਾਂ ਇੱਧਰ ਵੀ ਵਿਊ ਪੁਆਇੰਟ ਬਣਿਆ ਹੋਇਆ ਇੱਧਰੋਂ ਵੀ ਜਾ ਸਕਦੇ ਹਾਂ ਇੱਕ ਪਾਸਿਓਂ ਆ ਰਹੀ ਹੈ ਸਿੰਧੂ ਨਦੀ ਅਤੇ ਦੂਜੇ ਪਾਸੇ ਆ ਰਹੀ ਹੈ ਜੰਸਕਰ ਨਦੀ ਉੱਦਾਂ ਵਿਊ ਬਹੁਤ ਸ਼ਾਨਦਾਰ ਆ ਬਈ ਮਤਲਬ ਨਾ ਇੱਦਾਂ ਇਹਦਾ ਗਰਮੀਆਂ 'ਚ ਵੀ ਬਹੁਤ ਸੋਹਣਾ ਵਿਊ ਹੁੰਦਾ ਹੋਊਗਾ ਕਿਉਂਕਿ ਪਹਾੜ ਪੂਰੇ ਮਿੱਟੀ ਮਿੱਟੀ ਜੀ ਤਾਂ ਪੂਰੀ ਨਦੀ ਚੱਲਦੀ ਪਾਣੀ ਪਰ ਆ ਠੰਡਾਂ ਦੇ ਵਿੱਚ ਐਂ ਵੀ ਥੋੜ੍ਹਾ ਜਿਹਾ ਮਿੱਟੀ ਵਾਲਾ ਦੇਖਣਾ ਤਾਂ ਇੱਧਰ ਨੂੰ ਮੂੰਹ ਕਰ ਲਓ ਬਿਲਕੁਲ ਮਿੱਟੀ ਜ਼ਿਆਦਾ ਬਰਫ਼ ਦੇਖਣੀ ਇੱਧਰ ਕਰ ਲਓ ਅੱਧੀ ਮਿੱਟੀ ਅੱਧੀ ਬਰਫ਼ ਦੇਖਣੀ ਇੱਧਰ ਮੂੰਹ ਕਰ ਲਓ ਅਤੇ ਪਾਣੀ ਵੀ ਦੇਖ ਰਿਹਾ ਪਲੱਸ ਪਾਣੀ ਦੇ ਵਿੱਚ ਜੰਮੀ ਹੋਈ ਬਰਫ਼ ਵੀ ਦੇਖ ਰਹੀ ਹੈ ਸੋ ਸਾਰੇ ਨਜ਼ਾਰੇ ਦੇਖ ਜਾਣਗੇ ਪਰ ਆਹ ਚੀਜ਼ ਆਪਣੇ ਬਹੁਤ ਭੈੜੀ ਆ ਬੀਅਰਾਂ ਪੀ ਜਾਣਗੇ ਲੋਕ ਇੱਥੇ ਬੀਅਰ ਸੁੱਟਤੀ ਪਾਣੀ ਦੀ ਬੋਤਲ ਸੁੱਟਤੀ ਕੌਫੀ ਪੀ ਲਿਆ ਜੀ ਉਹ ਸੁੱਟਤਾ ਹਾਲੇ ਤਾਂ ਤੁਸੀਂ ਇਹ ਹਿਸਾਬ ਲਓ ਵੀ ਆਹ ਕੈਫੇ ਬੰਦ ਆ ਕੈਫੇ ਖੁੱਲ੍ਹਾ ਨਹੀਂ ਹੋਇਆ ਜੇ ਖੁੱਲ੍ਹਾ ਹੋਵੇ ਤਾਂ ਇੱਥੇ ਹੋਰ ਵੀ ਜ਼ਿਆਦਾ ਗੰਦ ਹੁੰਦਾ ਹੋਣਾ ਸੋ ਆਹ ਦੇਖੋ ਫੈਂਟੇ ਦੀਆਂ ਬੋਤਲਾਂ ਪੈਪਸੀ ਦੀਆਂ ਪਤਾ ਨਹੀਂ ਕੀ ਕੁਛ ਪਿਆ ਹੋਇਆ ਸੋ ਇਹ ਆਪਣੇ ਧਿਆਨ ਘੱਟ ਰੱਖਦੇ ਜਿਹੜਾ ਕਿ ਰੱਖਣਾ ਚਾਹੀਦਾ ਆ ਕੁਦਰਤ ਨੇ ਆਪਾਂ ਨੂੰ ਇੰਨੀਆਂ ਸੋਹਣੀਆਂ ਚੀਜ਼ਾਂ ਦਿੱਤੀਆਂ ਜੇਕਰ ਆਪਾਂ ਉਹਦਾ ਐਂ ਸੱਤਿਆਨਾਸ਼ ਕਰ ਦਾਂਗੇ ਤਾਂ ਫਿਰ ਔਖਾ ਕੰਮ ਹੈ ਇਨਸਾਨ ਵੈਸੇ ਕੁਦਰਤ ਲਈ ਸਭ ਤੋਂ ਜ਼ਿਆਦਾ ਭਿਆਨਕ ਚੀਜ਼ ਹੈ ਇਹ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਅਤੇ ਗੱਲ ਸੱਚ ਵੀ ਆ ਬਈ ਹੁਣੇ ਹੁਣੇ ਸਮਰੀਤ ਇੱਥੇ ਚੱਲ ਰਹੀ ਸੀ ਉਹ ਦੇਖੋ ਜਿਹੜੀ ਜਾ ਰਿਹਾ ਨਾ ਸਮਰੀਤ ਇੱਦਾਂ ਚੱਲ ਰਹੀ ਸੀ ਇੱਥੋਂ ਇੱਕਦਮ ਹੀ ਪਟਾਕੇ ਦੀ ਵਜੋਂ ਟੱਕ ਬਰਫ਼ ਖੁਰ ਗਈ ਸਿੱਧਾ ਹੀ ਵਿੱਚ ਅਤੇ ਸਮਰੀਤ ਵੀ ਥੋੜ੍ਹੀ ਜਿਹੀ ਵਿੱਚ ਭਿੱਜ ਗਈ ਬਚ ਗਈ ਪਰ ਤੇਰੀ ਕਿਸਮਤ ਚੰਗੀ ਸੀ ਨਹੀਂ ਤਾਂ ਤੂੰ ਵੀ ਹੁਣ ਜਿਵੇਂ ਉਹ ਬਰਫ਼ ਦਾ ਟੁਕੜਾ ਰੁੜਿਆ ਜਾ ਰਿਹਾ ਨਾ ਐਂ ਰੁੜੀ ਜਾ ਰਿਹਾ ਹੋਣਾ ਸੀ ਔਰ ਮੈਂ ਵੀਡੀਓ ਵੀ ਬਣਾ ਰਿਹਾ ਸੀ ਸਮਰੀਤ ਦੇ ਹੀ ਫੋਨ ਦੇ ਵਿੱਚ ਉਹ ਥੋੜ੍ਹੀ ਜਿਹੀ ਮੈਂ ਕਲਿੱਪ ਐਡ ਵੀ ਕਰ ਦੂੰਗਾ ਰੀਲ ਬਣਾ ਰਹੀ ਸੀ ਬਣ ਗਈ ਸੀ ਰੀਲ ਹੁਣੇ ਤੇਰੀ ਡਿੱਗ ਗਈ ਜੇਕਰ ਤੁਸੀਂ ਕਹੋ ਕਿ ਬਹੁਤ ਸਾਰਾ ਸਮਾਂ ਬਿਤਾ ਲਓ ਤਾਂ ਇੰਨਾ ਕੁਛ ਚੀਜ਼ ਨਹੀਂ ਹੈ ਕਿਉਂਕਿ ਕੈਫੇ ਇੱਥੇ ਖੁੱਲ੍ਹਾ ਨਹੀਂ ਜੇ ਕੈਫੇ ਖੁੱਲ੍ਹਾ ਹੋਵੇ ਤਾਂ ਬੰਦਾ ਕੈਫੇ ਬੈਠ ਸਕਦਾ ਸਮਾਂ ਬਿਤਾ ਸਕਦਾ ਸੋ ਇੱਦਾਂ ਦਾ ਕੁਛ ਸੀਨ ਹੈਗਾ ਨਹੀਂ ਇੱਥੇ ਸੋ ਤੁਹਾਨੂੰ ਜਿਹੜਾ ਇੱਥੇ ਆਓ ਆਪਣੀਆਂ ਫੋਟੋ ਵਗੈਰਾ ਖਿੱਚੋ ਵਿਊ ਵਗੈਰਾ ਦੇਖੋ 10 ਮਿੰਟ 15 ਮਿੰਟ ਅੱਧਾ ਘੰਟਾ ਘੰਟਾ ਜਿੰਨਾ ਵੀ ਤੁਸੀਂ ਬੈਠਣਾ ਇੱਥੇ ਬੈਠੋ ਅਤੇ ਜਾ ਸਕਦੇ ਹੋ ਜੇ ਕੈਫੇ ਵਗੈਰਾ ਖੁੱਲ੍ਹਾ ਹੁੰਦਾ ਜਦੋਂ ਜਿਸ ਸੀਜ਼ਨ ਦੇ ਵਿੱਚ ਉੱਥੇ ਤਾਂ ਤੁਸੀਂ ਫਿਰ 2-4 ਘੰਟੇ ਜ਼ਿਆਦਾ ਦੇਰ ਵੀ ਬੈਠ ਕੇ ਇੱਥੇ ਜਿਹੜਾ ਵਿਊ ਦਾ ਆਨੰਦ ਮਾਣ ਸਕਦੇ ਹੋ ਪਰ ਜਦੋਂ ਕੈਫੇ ਖੁੱਲ੍ਹਾ ਹੁੰਦਾ ਹੋਊਗਾ ਉਦੋਂ ਵਿਊ ਸਾਰੇ ਪਾਸੇ ਇੱਕੋ ਜਿਹਾ ਹੁੰਦਾ ਹੋਊਗਾ ਅਤੇ ਹੁਣ ਵਿਊ 3 ਤਰੀਕੇ ਦਾ ਅਤੇ ਪਰ ਹੁਣ ਜਿਹੜਾ ਕੈਫੇ ਨਹੀਂ ਖੁੱਲ੍ਹਾ ਹੋਇਆ ਹਾਂ ਹਾਂ ਠੀਕ ਹੈ ਹਾਂ ਉਹ ਬਾਈ ਕਹਿ ਰਿਹਾ ਜਾਏ ਨਾ ਕਹਿੰਦਾ
ਗੱਲ ਵੀ ਸਹੀ ਆ ਬਈ, ਸਮਰੀਤ ਉੱਤੇ ਚੱਲ ਰਹੀ ਸੀ ਇੱਕਦਮ ਹੀ ਬਈ ਉਹ ਸਾਰਾ ਟੁੱਟ ਕੇ ਟੁਕੜਾ ਜਿਹਾ ਵਿੱਚ ਡਿੱਗ ਪਿਆ। ਮੈਂ ਗੱਲ ਕਰ ਰਿਹਾ ਸੀਗਾ ਕਿ ਇੰਨੀਆਂ ਭਾਰਤ ਦੇ ਵਿੱਚ ਕੋਈ ਨਹੀਂ ਮਿਲੂਗੀ, ਕਿਉਂਕਿ ਸਮ ਟਾਈਮ ਆਉਂਦਾ ਜਦੋਂ ਮੈਂ ਸਾਈਬੇਰੀਆ ਦੀ ਵੀਡੀਓ ਪਾਈਆਂ ਸੀ ਬਹੁਤ ਸਾਰੇ ਲੋਕਾਂ ਨੇ ਸੀ ਕਿ ਬਾਈ ਲੇਹ 'ਚ ਵੀ ਇੱਦਾਂ ਹੁੰਦਾ ਇੱਦਾਂ ਹੁੰਦਾ। ਤੁਸੀਂ ਇਹ ਹਿਸਾਬ ਲਓ ਵੀ ਸ਼ੈਚਿਨ ਗਲੇਸ਼ੀਅਰ ਦੇ ਉੱਤੇ ਟੈਂਪਰੇਚਰ -50°C ਜਾਂਦਾ ਜਿੱਥੇ ਕੋਈ ਰਹਿੰਦਾ ਨਹੀਂ, ਅਤੇ ਸਾਈਬੇਰੀਆ ਦੇ ਵਿੱਚ ਨਾ ਜਿੱਥੇ ਲੋਕ ਰਹਿੰਦੇ ਆ ਆਮ ਹੀ ਹਰ ਠੰਡ ਦੇ ਸੀਜ਼ਨ ਦੇ ਵਿੱਚ ਸ਼ਹਿਰਾਂ ਦੇ ਵੱਡੇ ਵੱਡੇ ਜਿੱਥੇ ਸ਼ਹਿਰਾਂ ਦੀ ਪਾਪੂਲੇਸ਼ਨ 5-5-6-6 ਲੱਖ ਹੈ ਉੱਥੇ ਟੈਂਪਰੇਚਰ -50°C -58°C ਇੱਦਾਂ ਜਾਂਦਾ, ਅਤੇ ਪਿੰਡਾਂ ਦੇ ਵਿੱਚ ਤਾਂ -62-63 -55 ਤੋਂ ਜਦੋਂ ਥੱਲੇ ਜਾਂਦਾ 56-57 ਉੱਥੇ ਸਕੂਲ ਬੰਦ ਹੋ ਜਾਂਦੇ ਆ, ਜਦੋਂ ਟੈਂਪਰੇਚਰ ਜਾਂਦਾ -55-54 ਉੱਤੇ ਨੂੰ ਆਉਂਦਾ ਮਾੜਾ ਜਿਹਾ ਸਕੂਲ ਖੋਲ੍ਹ ਦਿੰਦੇ ਆ। ਸੋ ਇਹ ਉਹਨਾਂ ਨੇ ਲਿਮਿਟ ਰੱਖੀ ਹੋਈ ਹੈ -55 ਦੀ, ਕਿਉਂਕਿ ਉਹਨਾਂ ਨੂੰ ਪਤਾ ਬਈ 50-50 ਤਾਂ ਆਮ ਹੀ ਜਾਂਦਾ, ਫਿਰ ਤਾਂ ਸਾਰਾ ਸਾਲ ਹੀ ਸਕੂਲ ਬੰਦ ਰੱਖਣੇ ਪੈਣਗੇ, ਸਾਲ 'ਚ 2-3 ਮਹੀਨੇ ਖੋਲ੍ਹਣਗੇ। ਇਹ ਕੈਫੇ ਕਬ ਖੁੱਲਤਾ? ਜੂਨ ਜੁਲਾਈ ਮੇ ਖੋਲੇਗਾ, ਮਈ ਮੇ ਖੋਲੇਗਾ। ਔਰ ਫਿਰ ਬੰਦ ਕਬ ਕਬ ਹੋਤਾ ਹੈ? ਸਪਟੰਬਰ ਅਕਤੂਬਰ ਤੱਕ, ਮਤਲਬ 4-5 ਮਹੀਨੇ ਬਾਈ ਕਹਿੰਦਾ ਇਹ ਕੈਫੇ ਖੁੱਲਦਾ, ਬਾਕੀ ਮਹੀਨੇ ਬੰਦ ਰਹਿੰਦਾ ਵਿੰਟਰ ਦੇ ਵਿੱਚ। ਸੋ ਉਦੋਂ ਵਿਊ ਫਿਰ ਇੱਕੋ ਜਿਹਾ ਹੀ ਹੁੰਦਾ। ਕੀ ਹੋਇਆ? ਅੱਛਾ ਕੁੱਤਿਆਂ ਤੋਂ ਡਰਦੀ? ਆ ਜਾ, ਹਾਂ ਇਹ ਨਹੀਂ ਕੁਛ ਕਹਿੰਦੇ, ਇਹ ਤਾਂ ਸ਼ਰੀਫ ਹੈ ਵਿਚਾਰੇ। ਅਤੇ ਬਾਈ ਨੂੰ ਇੱਥੇ ਆ ਜਾਂਦਾ ਕਿਉਂਕਿ ਜਿਹੜੇ ਵੀ ਕੋਈ ਟੈਕਸੀ ਵਾਲੇ ਆਉਂਦੇ ਹੋਣਗੇ ਇਹਨਾਂ ਨੂੰ ਪਾ ਦਿੰਦੇ ਹੋਣਗੇ, ਕਿਉਂਕਿ ਜਦੋਂ ਕੈਫੇ ਖੁੱਲ੍ਹਾ ਹੁੰਦਾ ਹੋਣਾ ਉਦੋਂ ਇੱਥੇ ਬਹੁਤ ਸਾਰੇ ਲੋਕ ਆਉਂਦੇ ਹੋਣਗੇ 5 ਮਹੀਨੇ, ਅਤੇ ਬਾਕੀ ਦੇ 7-8 ਮਹੀਨੇ ਜਦੋਂ ਇਹ ਕੈਫੇ ਬੰਦ ਰਹਿੰਦਾ। ਸੋ ਫਿਰ ਉਦੋਂ ਬਈ ਇਹਨਾਂ ਦੀ ਜਿਹੜੀ ਦੇਖਭਾਲ ਆ ਉਹ ਹੋ ਨਹੀਂ ਪਾਉਂਦੀ, ਫਿਰ ਜਦੋਂ ਵੀ ਇਹ ਕਿਸੇ ਟੂਰਿਸਟ ਨੂੰ ਜਾਂ ਕਿੱਦਾਂ ਲੈ ਕੇ ਆਉਂਦੇ ਆ ਅਤੇ ਬ੍ਰੈਡ ਵਗੈਰਾ ਲੈ ਕੇ ਆ ਜਾਂਦੇ ਆ ਅਤੇ ਇਹਨਾਂ ਨੂੰ ਪਾ ਦਿੰਦੇ ਆ। ਸਾਰੇ ਵੀ ਤਾਜ਼ੇ ਪੱਥਰ ਹੀ ਇੱਦਾਂ ਡਿੱਗੇ ਹੋਏ ਆ। ਸੋ ਬਾਈ ਨਾ ਦੇਖ ਦੇਖ ਕੇ ਗੱਡੀ ਚਲਾ ਰਿਹਾ ਸਾਰੇ ਨਾ, ਕਿਉਂਕਿ ਅੱਜ ਧੁੱਪ ਵੀ ਬਾਹਲੀ ਕੜਕਦੀ ਨਿਕਲੀ ਹੈ। ਜਿੱਦਾਂ ਆਪਣੇ ਨਹੀਂ ਹੁੰਦਾ ਵੀ ਬਾਹਲੀ ਜ਼ਿਆਦਾ ਮੀਂਹ ਪਿਆ ਹੋਵੇ, ਕਿਸੇ ਕੰਧ ਕੋਈ ਡਿੱਗਣ ਵਾਲੀ ਹੋਵੇ, ਉਦੋਂ ਤਾਂ ਡਿੱਗਦੀ ਨਹੀਂ ਜਦੋਂ ਮੀਂਹ ਪਿਆ ਹੁੰਦਾ, ਜਦੋਂ ਬਾਅਦ 'ਚ ਧੁੱਪ ਲੱਗਦੀ ਆ ਫਿਰ ਉਹ ਡਿੱਗ ਪੈਂਦੇ ਆ। ਦੇਖੋ ਐਂ ਉੱਤੋਂ ਦੀ ਪੱਥਰ ਜਮ੍ਹਾਂ ਹੀ ਨਾਲ ਨਾਲ ਹੈ। ਆਹ ਦੇਖੋ ਬਸ, ਆਹ ਦੇਖੋ ਹੁਣ ਵੀ ਡਿੱਗਿਆ ਹੋਵੇ ਛੋਟਾ ਜਿਹਾ। ਬਾਈ ਖਤਰਨਾਕ ਕੰਮ ਹੈ, ਛੋਟੇ ਛੋਟੇ ਨਿਰੇ ਡਿੱਗ ਰਹੇ ਆ। ਬਾਈ ਦੇਖੋ ਮੈਂ ਦੇਖ ਦੇਖ ਕੇ ਚਲਾ ਰਿਹਾ ਗੱਡੀ, ਕਿਸੇ ਪਾਸੇ ਡਿੱਗ ਨਾ ਪਵੇ। ਜਦੋਂ ਇੱਕ ਪਾਸੇ ਜਮ੍ਹਾਂ ਹੀ ਬਰਫ਼ ਆ, ਬਰਫ਼ ਵਾਲੇ ਪਹਾੜ 'ਤੇ ਫਿਰ ਵੀ ਥੋੜ੍ਹੀ ਆਸਾਨੀ ਹੋ ਜਾਂਦੀ ਹੈ, ਕਿਉਂਕਿ ਜਿੱਥੇ ਬਰਫ਼ ਹੁੰਦੀ ਹੈ ਉਹ ਬਰਫ਼ ਥੋੜ੍ਹਾ ਜਿਹਾ ਉਹਨੂੰ ਕਵਰ ਕਰ ਲੈਂਦੀ ਹੈ ਪੱਥਰਾਂ ਨੂੰ। ਇੱਥੇ ਹੁੰਦੀ ਆ ਆਈਸ ਸਕੇਟਿੰਗ, ਮਤਲਬ ਇੱਕ ਛੋਟੀ ਜਿਹੀ ਲੇਕ ਆ ਬਸ ਉਹ ਜੰਮ ਜਾਂਦੀ ਆ, ਅਤੇ ਉਹਦੇ ਉੱਤੇ ਬੱਚੇ ਬੱਚੇ ਜਿਵੇਂ ਸਕੇਟਿੰਗ ਕਰਦੇ ਰਹਿੰਦੇ ਆ, ਕੋਸ਼ਿਸ਼ ਕਰਦੇ ਅੰਦਰ ਜਾ ਕੇ ਕੋਈ ਜੇ ਕਰ ਰਿਹਾ ਕਰ ਰਹੇ ਆ ਉਹਨਾਂ ਨੂੰ ਸ਼ੂਟ ਵਗੈਰਾ ਕਰਨ ਦੀ। ਦੇਖਦੇ ਹਾਂ ਕੀ ਮਾਹੌਲ ਆ। ਇੱਧਰ ਪਹਾੜਾਂ 'ਤੇ ਐਂ ਲੱਗ ਰਿਹਾ ਜਿਵੇਂ ਬਰਫ਼ ਪਈ ਨਹੀਂ ਹੁੰਦੀ ਬਿਲਕੁਲ ਹੀ, ਐਂ ਆ ਅਤੇ ਥੱਲੇ ਆ ਆਹ ਲੇਕ ਆ ਸਮਝ ਲਓ, ਪਰ ਇੰਨੀ ਨਹੀਂ ਜੰਮੀ ਹੋਈ ਯਾਰ ਵੀ ਇਹਦੇ ਉੱਤੇ ਨਹੀਂ ਜਾਇਆ ਜਾ ਸਕਦਾ, ਉਹਦੇ ਉੱਤੇ ਚੱਲੇ ਹੋਏ ਆ। ਜਦੋਂ ਪਹਿਲਾਂ ਜੰਮੀ ਹੋਈ ਆ ਦਿਨੇ, ਹੁਣ -1-2-3 ਹੋਇਆ ਪਿਆ, 4 ਹੋਇਆ ਪਿਆ ਹੋਣਾ ਕਿੰਨਾ ਪਤਾ ਨਹੀਂ, ਪਰ ਇੰਨਾ ਕੀ ਆ। ਅਤੇ ਫਿਰ ਇਹ ਪਿਘਲੀ ਹੋਈ ਆ ਵੀ ਉਹਨਾਂ ਦੇ ਉੱਤੇ ਤੁਰਿਆ ਨਹੀਂ ਜਾ ਸਕਦਾ, ਥੱਲੇ ਧੱਸ ਜੂਗਾ ਬੰਦਾ, ਉੱਥੇ ਚੱਲ ਸਕਦੇ ਆ, ਗੱਡੀ ਗੁੱਡੀ ਨਹੀਂ ਚੱਲ ਸਕਦੀ, ਸਕੇਟਿੰਗ ਹੋ ਸਕਦੀ ਹੈ। ਸੋ ਇਹ ਸਾਰੇ ਦੇਖੋ ਵੀ ਇਹ ਛੋਟੀ ਜਿਹੀ ਲੇਕ ਦੇ ਉੱਤੇ ਕਰ ਰਹੇ ਆ, ਆਈਸ ਹੋਕੀ ਖੇਡ ਰਹੇ ਆ, ਕੋਈ ਸਕੇਟਿੰਗ ਕਰ ਰਿਹਾ, ਦੇਖ ਸਕਦੇ ਹੋ ਤੁਸੀਂ। ਯਾਰ ਇੱਥੇ ਜਿੰਨੇ ਜ਼ਿਆਦਾ ਸਮਾਨ ਪਿਆ ਹੋਇਆ ਉੰਨੇ ਜ਼ਿਆਦਾ ਬੰਦੇ ਨਹੀਂ ਮੈਨੂੰ ਦਿਖ ਰਹੇ, ਬੰਦੇ ਬਹੁਤ ਘੱਟ ਦਿਖ ਰਹੇ ਆ, ਸਮਾਨ ਜ਼ਿਆਦਾ ਪਿਆ ਹੋਇਆ। ਉਹ ਦੇਖੋ ਖੇਡ ਰਹੇ ਉੱਥੇ, ਮੈਚ ਨਹੀਂ ਲੱਗਿਆ ਹੋਇਆ, ਇੱਦਾਂ ਪ੍ਰੈਕਟਿਸ ਵਗੈਰਾ ਹੀ ਕਰ ਰਹੇ ਆਪਦੀ। ਆ ਬਾਈ ਸਕੇਟਿੰਗ ਕਰਕੇ ਆਏ, 2-3 ਵਾਰੀ ਡਿੱਗ ਕੇ ਹੁਣ ਆ ਕੇ ਉਸਤਾਦ ਜੀ ਇੱਥੇ ਬਹਿ ਗਏ ਆ। ਇੱਦਾਂ ਦੀਆਂ ਚੀਜ਼ਾਂ ਨਾ ਤੁਹਾਨੂੰ ਨੋਰਮਲੀ ਦੇਖਣ ਨੂੰ ਮਿਲ ਜਾਣਗੀਆਂ ਯੂਰਪੀਅਨ ਦੇਸ਼ਾਂ ਦੇ ਵਿੱਚ, ਕੈਨੇਡਾ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, US ਦੇ ਵਿੱਚ ਵੀ ਮਿਲ ਜਾਣਗੀਆਂ, ਰਸ਼ੀਅਨ ਪਾਰਟਸ ਦੇ ਵਿੱਚ, ਸੋਵੀਅਤ ਦੀਆਂ ਜਿੰਨੀਆਂ ਵੀ ਕੰਟਰੀਆਂ ਸੀ ਲਗਭਗ ਉਹਨਾਂ 'ਚ ਮਿਲ ਜਾਣਗੀਆਂ। ਇਸ ਤੋਂ ਥੋੜ੍ਹਾ ਜਿਹਾ ਹੀ ਉੱਤੇ ਆ, ਥੋੜ੍ਹਾ ਜਿਹਾ ਉੱਤੇ ਕਿਰਗਿਸਤਾਨ ਦੇਸ਼ ਆ ਜਿੱਥੇ ਮੈਂ ਜਾ ਕੇ ਵੀ ਆਇਆ ਸੀਗਾ। ਸੋ ਉਹ ਕਿਰਗਿਸਤਾਨ ਵੀ ਲੇਹ ਤੋਂ ਥੋੜ੍ਹਾ ਜਿਹਾ ਹੀ ਜ਼ਿਆਦਾ, ਬੜਾ ਤਾਂ ਨਹੀਂ ਹੈਗਾ ਇੱਥੋਂ, ਬਾਏ ਏਅਰ ਮੈਨੂੰ ਲੱਗਦਾ ਜੇ ਫਲਾਈਟ ਹੋਵੇ ਤਾਂ 20-25 ਮਿੰਟ ਦੀ ਮਸਾਂ ਹੋਵੇ, ਜ਼ਿਆਦਾ ਦੂਰ ਨਹੀਂ ਹੋਣਾ। ਅਤੇ ਉਹਦੇ ਮੈਂ ਇੱਧਰਲੇ ਬਿਲਕੁਲ ਪਾਰਟ 'ਚ ਵੀ ਆਇਆ ਸੀਗਾ। ਸੋ ਉਸ ਪਾਰਟ ਦੇ ਵਿੱਚ ਵੀ ਲੇਕਸ ਵਗੈਰਾ ਘੱਟ ਜੰਮਦੀਆਂ, ਇੰਨੀ ਕੁ ਠੰਡ ਉੱਥੇ ਪੈਂਦੀ ਆ ਵੀ -15-20 ਤੱਕ ਵਾਲੀ। ਸੋ ਤਾਂ ਕਰਕੇ ਸੋ ਇਹਦੇ ਉੱਤੇ ਉੱਤੇ ਖੇਡਿਆ ਜਾ ਸਕਦਾ, ਪਰ ਦੇਖੋ ਗੱਡੀ ਵਗੈਰਾ ਦਾ ਥੋੜ੍ਹਾ ਔਖਾ ਕੰਮ ਆ। ਇਹ ਖੇਡਦੇ ਟਾਈਮ ਵੀ ਥੋੜ੍ਹਾ ਜਿਹਾ ਐਂ ਲੱਗ ਰਿਹਾ ਵੀ ਇਹਨਾਂ ਨੇ ਦੇਖੋ ਬਰਫ਼ ਬੁਰਫ਼ ਪਾਸੇ ਕੀਤੀ, ਐਂ ਲੱਗ ਰਿਹਾ ਵੀ ਜਿਵੇਂ ਵਿੱਚ ਬੰਦਾ ਦੱਸ ਜੂਗਾ, ਪਰ ਨਹੀਂ ਖੇਡਿਆ ਜਾ ਸਕਦਾ।
ਇਹ ਲੇਕ ਆ ਇੱਥੇ ਇੱਥੇ ਕਰਾਉਂਦੇ ਆ ਚਾਰਜਸ ਵਗੈਰਾ ਕਾ ਤੋ ਪਤਾ ਹੋਗਾ ਕਿੰਨਾ ਲੇਤੇ ਜਬ ਕਰਵਾਤੇ ਚਾਰਜਸ ਨਹੀਂ ਇਹ ਫ੍ਰੈਸ਼ ਕਾ ਅੱਛਾ ਉਸਕਾ ਆਰਮੀ ਕਾ ਆਰਮੀ ਆਰਮੀ ਕਾ ਆਰਮੀ ਤੋਂ ਦਿਆ ਅੱਛਾ ਅੱਛਾ ਬਈ ਆਰਮੀ ਦਾ ਇਹਦੇ ਕੋਈ ਚਾਰਜਸ ਨਹੀਂ ਆ ਇੱਥੇ ਕਰ ਸਕਦੇ ਆ ਸਾਰੀ ਆ ਕੇ ਨਾ ਤੇ ਬਾਈ ਨੇ ਇਦਾਂ ਦੱਸਿਆ ਕਿਸ ਕੋ ਪਤਾ ਹੋਗਾ ਇਹ ਇਸ ਕੇ ਬਾਰੇ ਮੇ ਪੂਰਾ ਫ੍ਰੈਸ਼ ਵਾਲੋਂ ਕੋ ਪਤਾ ਹੋਗਾ ਨਹੀਂ ਤਾਂ ਅੱਛਾ ਮਤਲਬ ਗਹਿਰਾ ਵੈਸੇ ਹੀ ਜਬ ਜੈਸੇ ਗਰਮੀਓ ਮੇ ਪਾਣੀ ਹੋਤਾ ਇਧਰ ਪੂਰਾ ਪੂਰਾ ਹੀ ਪਾਣੀ ਹੈ ਔਰ ਗਹਿਰਾ ਇਨਸਾਨ ਡੁੱਬ ਸਕਦਾ ਮਤਲਬ ਇਤਨਾ ਅੱਛਾ ਇਤਨਾ ਗਹਿਰਾ ਸਭਾਈ ਬਾਈ ਕਹਿੰਦਾ ਇੰਨਾ ਕੁ ਡੂੰਘਾ ਹੈ ਇਹਦੇ ਵਿੱਚ ਡੁੱਬਿਆ ਜਾ ਸਕਦਾ ਉੱਦਾਂ ਐਗਜੈਕਟ ਦੂਰੀ ਨਹੀਂ ਪਤਾ ਬਾਈ ਨੂੰ ਕਿੰਨਾ ਕੁ ਡੂੰਘਾ ਹੈ ਪਰ ਡੂੰਘਾ ਹੈ ਅਤੇ ਇਹ ਆਰਮੀ ਵਾਲਿਆਂ ਦਾ ਬਾਈ ਇੱਥੇ ਵੈਸੇ ਜਾ ਕੇ ਫੋਟੋ ਵਗੈਰਾ ਤਾਂ ਆਪਾਂ ਖਿੱਚ ਸਕਦੇ ਹਾਂ ਕੋਸ਼ਿਸ਼ ਕਰਦੇ ਹਾਂ ਬਾਈ ਉੱਥੇ ਜਾਣ ਦੀ ਉਹ ਦੇਖੋ ਜਿੱਦਾਂ ਉਹ ਬਾਈ ਜਾ ਰਿਹਾ ਬਾਈ ਕਹਿੰਦਾ ਯਾਰ ਮੈਨੂੰ ਇੰਨੀ ਜਾਣਕਾਰੀ ਨਹੀਂ ਕਿ ਸੰਘ ਗਿਆ ਕੈਮਰੇ ਤੋਂ ਕਹਿੰਦਾ ਮਾੜਾ ਮੋਟਾ ਦੱਸਦਾ ਕਹਿੰਦਾ ਹਾਂ ਇੰਨੀ ਕੁ ਡੂੰਘੀ ਆ ਵੀ ਬੰਦਾ ਆਰਾਮ ਨਾਲ ਚੁਟਕੀਆਂ 'ਚ ਡੁੱਬ ਜਾਊਗਾ ਓਏ ਹੋਏ ਹੋਏ ਬਹੁਤ ਤੇਜ਼ੀ ਨਾਲ ਖੇਡ ਰਹੇ ਹਾਂ ਇੱਧਰ ਹੀ ਨਾ ਆ ਜਾਏਗੇ ਤੇ ਹੈ ਓ ਦੇਖ ਲਓ ਕੌਣ ਕਹਿ ਦੂਗਾ ਇਸ ਜਗ੍ਹਾ ਨੂੰ ਕਿ ਇੱਕ ਲੇਕ ਹੈ ਝੀਲ ਹੈ ਜਿਹਦੇ ਵਿੱਚ ਇਨਸਾਨ ਡੁੱਬ ਸਕਦਾ ਅਤੇ ਉਹਦੇ ਉੱਤੇ ਲੋਕ ਤੁਰਦੇ ਫਿਰਦੇ ਤੁਹਾਨੂੰ ਨਜ਼ਰ ਆ ਰਹੇ ਆ ਇੱਦਾਂ ਮੈਂ ਹੈਰਾਨ ਹੋਇਆ ਸੀ ਜਦੋਂ ਪਹਿਲੀ ਵਾਰ ਮੈਂ ਜਦੋਂ ਰਸ਼ੀਆ ਗਿਆ ਸੀ ਤਾਂ ਮੈਂ ਹੈਰਾਨ ਹੋ ਗਿਆ ਸੀ ਜਦੋਂ ਮੈਂ ਇੱਕ 18 ਮੇਰੇ ਟਰਾਲੇ ਨੂੰ ਇੱਕ ਨਦੀ ਦੇ ਉੱਤੇ ਚੜ੍ਹਦੇ ਦੇਖਿਆ ਸੀ ਖੈਰ ਉਹ ਠੰਡ ਜਿੰਨੀ ਜ਼ਿਆਦਾ ਠੰਡ ਉੰਨੀ ਜ਼ਿਆਦਾ ਅੰਦਰ ਤੱਕ ਗਹਿਰਾਈ ਤੱਕ ਜੰਮ ਜਾਂਦੀ ਹੈ ਪਰ ਇਹ ਇੰਨੀ ਕੁ ਜੰਮੀ ਹੋਏਗੀ ਤਾਂ ਤੁਸੀਂ ਇਹਦੇ ਉੱਤੇ ਆਰਾਮ ਨਾਲ ਤੁਰ ਫਿਰ ਸਕਦੇ ਹੋ ਤੁਹਾਨੂੰ ਕੋਈ ਓਹ ਬਹੁਤ ਤੇਜ਼ ਗਈ ਬਈ ਕੈਸੇ ਹੋ ਸੋ ਇਹ ਬਾਈ ਹਰੀ ਖੇਡ ਰਿਹਾ ਸੌਕੀ ਇਹਦੇ ਉੱਤੇ ਐਂ ਮਤਲਬ ਬੰਦਾ ਵੀ ਤਿਲਕ ਸਕਦਾ ਆਪਦੇ ਨੋਰਮਲ ਬੂਟਾਂ ਨਾਲ ਵੀ ਦੇਖੋ ਬਈ ਐਂ ਪੂਰੀ ਜੰਮੀ ਹੋਈ ਆ ਇੱਦਾਂ ਮਾਰ ਕੇ ਦੇਖਾਂ ਨਹੀਂ ਜਾ ਸਕਦਾ ਬਹੁਤ ਥੱਲੇ ਤੱਕ ਜੰਮ ਗਈ ਆ ਹੁਣ ਤਾਂ ਨੇ ਕੀ ਜਾਣਾ ਪਹਿਲਾਂ ਇਹਦੀ ਚੈਕਿੰਗ ਵਗੈਰਾ ਕਰਦੇ ਹੋਣਗੇ ਵੀ ਇੰਨੀ ਕੁ ਜੰਮ ਗਈ ਹੈ ਕੰਪੈਟੇਬਲ ਹੈਗੀ ਆ ਇਹਦੇ ਉੱਤੇ ਬੰਦਾ ਚੜ੍ਹ ਸਕਦਾ ਜਾਂ ਖੇਡ ਸਕਦੇ ਆ ਕਿ ਨਹੀਂ ਸੋ ਉਸ ਤੋਂ ਬਾਅਦ ਹੀ ਫਿਰ ਬਈ ਇਹ ਡਿਸੀਜਨ ਲੈਂਦੇ ਹੋਣਗੇ ਇੱਦਾਂ ਦੀ ਗੱਲ ਨਹੀਂ ਹੈ ਕਿ ਇੱਦਾਂ ਹੀ ਬਸ ਜੰਮੀ ਅਤੇ ਸਿੱਧਾ ਹੀ ਚੜ੍ਹ ਮੂੰਹ ਚੱਕ ਕੇ ਚੜ੍ਹ ਕੇ ਆ ਜਾਓ ਇੱਦਾਂ ਨਹੀਂ ਆ ਪਹਿਲਾਂ ਪੂਰੀ ਤਿਆਰੀ ਹੁੰਦੀ ਹੈ ਇੱਥੇ ਸੋ ਬਈ ਇਹ ਤੁਸੀਂ ਦੇਖ ਸਕਦੇ ਹੋ ਬਾਈ ਤੋਂ ਮੈਂ ਆਈਸ ਹੋਕੀ ਆ ਜਿਹੜੀ ਹੈ ਲੈ ਲਈ ਇਸਕੋ ਕਿਆ ਬੋਲਤੇ ਹੈ ਆਈਸ ਹੋਕੀ ਸਟਿੱਕ ਬੋਲਤੇ ਨਾ ਸੋ ਇਹ ਇਸਕੋ ਕਿਆ ਬੋਲਤੇ ਹੈ ਹੈਂ ਬਕ ਸੋ ਇਹ ਬਈ ਬਕ ਆ ਇਹ ਬਾਈ ਹਰੀ ਖੇਡ ਰਹੇ ਸੀਗੇ ਮੈਂ ਬਾਈ ਤੋਂ ਪਰਮਿਸ਼ਨ ਲੈ ਕੇ ਉਹਨਾਂ ਦੀ ਹੋਕੀ ਲਈ ਹੈ ਮੈਂ ਕਿਹਾ ਯਾਰ ਥੋੜ੍ਹਾ ਜਿਹਾ ਮੈਂ ਵੀ ਦੇਖ ਲਵਾਂ ਕਰਕੇ ਟਰਾਈ ਸੋ ਪਤਾ ਨਹੀਂ ਮੈਨੂੰ ਤਾਂ ਕ੍ਰਿਕਟ ਤਰ੍ਹਾਂ ਹੀ ਮਾਰਨੀ ਐਸੇ ਮਾਰੇਂਗੇ ਨਾ ਨੋਰਮਲ ਐਸੇ ਨਾ ਸੋ ਮੈਂ ਤਾਂ ਯਾਰ ਕ੍ਰਿਕਟ ਤਰ੍ਹਾਂ ਮਾਰ ਸਕਦਾ ਉਹ ਬਈ ਖਤਰਨਾਕ ਕੰਮ ਹੈ ਤਿਲਕ ਸਕਦੇ ਹਾਂ ਸੋ ਬਾਈ ਉੱਧਰੋਂ ਮਾਰੂਗਾ ਉਹ ਵੱਡੀ ਬਹੁਤ ਆ ਬਈ ਬੈਟ ਛੋਟਾ ਹੁੰਦਾ ਤਾਂ ਕਰਕੇ ਗੱਲ ਬਣ ਸਕਦੀ ਹੈ ਲੇਕਿਨ ਇਹ ਬਹੁਤ ਵੱਡੀ ਆ ਬੈਲੈਂਸ ਬਣਾਉਣਾ ਵੀ ਬਹੁਤ ਔਖਾ ਹੈ ਬਾਈ ਸਰ ਬਾਈ ਹਰੀ ਤਾਂ ਵਧੀਆ ਬਣਾਇਆ ਥੈਂਕ ਯੂ ਬ੍ਰੋ ਆਪਕਾ ਨਾਮ ਕਿਆ ਆਸਿਫ ਅਲੀ ਥੈਂਕ ਯੂ ਬ੍ਰੋ ਬਹੁਤ ਬਹੁਤ ਸਰ ਬਾਈ ਹਰੀ ਖੇਡ ਰਿਹਾ ਪਰ ਬਾਈ ਮੇਰੇ ਲਈ ਤਾਂ ਇਹਦੇ ਉੱਤੇ ਜਿਹੜਾ ਖੜਨਾ ਨਾ ਜਿਹੜਾ ਕਾਫੀ ਮੁਸ਼ਕਿਲ ਹੈ ਦੇਖ ਸਕਦੇ ਹਾਂ ਅਤੇ ਮੈਂ ਹੁਣ ਥੋੜ੍ਹਾ ਜਿਹਾ ਉੱਥੇ ਜਾਣਾ ਉਹ ਕਿਆ ਨਾਮ ਹੈ ਭਾਅ ਮੇਰਾ ਨਾਮ ਨੂਰਬੂ ਨੂਰਬੂ ਹਾਂਜੀ ਆਪ ਯਹਾਂ ਪੇ ਕਿਆ ਖੇਲਤੇ ਹੋ ਖੇਲਤੇ ਹਾਂ ਹਮ ਪ੍ਰੈਕਟਿਸ ਕਰਤੇ ਹੈ ਰੋਜ਼ ਅੱਛਾ ਆਪ ਪ੍ਰੈਕਟਿਸ ਕਰਤੇ ਹੋ ਤੋ ਇਹ ਕਿਤਨੇ ਟਾਈਮ ਤੱਕ ਇਹ ਰਹਤਾ ਹੈ ਮਤਲਬ ਜੈਸੇ ਕਿਤਨੇ ਮਹੀਨੋਂ ਤੱਕ ਇਹ ਜਮਾ ਰਹਤਾ ਹੈ ਇਹ ਦਸੰਬਰ ਮੇ ਜਮਨਾ ਸ਼ੁਰੂ ਹੋਤਾ ਹੈ ਓਕੇ ਫਰਵਰੀ ਮੇ ਤੋ ਇਹ ਪਿਗਲ ਜਾਏਗਾ ਐਂਡਿੰਗ ਤੱਕ ਫਰਵਰੀ ਮੇ ਐਂਡ ਤੱਕ ਪਿਗਲ ਜਾਏਗਾ ਐਂਡ ਤੱਕ ਪਿਗਲ ਜਾਏਗਾ ਤੋ ਦਸੰਬਰ ਮੇ ਜਬ ਜਮਨਾ ਸ਼ੁਰੂ ਹੋਤਾ ਹੈ ਤੋ ਖੇਲਣਾ ਕਬ ਸਟਾਰਟ ਕਰਤੇ ਹੋ ਜਮਨਾ ਦਸੰਬਰ ਕੇ ਐਂਡਿੰਗ ਤੱਕ ਇਹ ਇਧਰ ਖੇਲਣਾ ਸ਼ੁਰੂ ਹੋ ਜਾਤਾ ਸ਼ੁਰੂ ਹੋ ਜਾਤਾ ਔਰ ਫਰਵਰੀ ਐਂਡ ਤੱਕ ਸਟਾਰਟ ਰਹਤਾ ਔਰ ਵੀ ਕੋਈ ਐਸੀ ਝੀਲ ਹੈ ਜਾਂ ਲੇਕ ਜਹਾਂ ਪੇ ਖੇਲਤੇ ਹੈ ਸਰ ਲੇ ਮੇ ਸਬਸੇ ਬੜਾ ਯਹੀ ਹੈ ਸਬਸੇ ਬੜਾ ਯਹੀ ਹੈ ਛੋਟਾ ਮੋਟਾ ਤੋ ਬਹੁਤ ਹੈ ਜਿੰਨੇ ਮੇ ਅੱਛਾ ਸਬਸੇ ਬੜਾ ਯਹੀ ਹੈ ਓਕੇ ਸੋ ਇਸਕਾ ਨਾਮ ਕਿਆ ਹੈ ਟੂਰਨਾਮੈਂਟ ਚਲਤਾ ਹੈ ਨਾ ਹਾਂਜੀ ਜੋ ਬਰਲੇ ਮੇ ਚਲਤਾ ਹੈ ਉਧਰ ਪੂਰਾ ਸਟੇਡੀਅਮ ਬਣਾ ਹੋਇਆ ਹੈ ਅੱਛਾ ਆਈਸ ਹਾਕੀ ਕੇ ਲਈ ਠੀਕ ਹੈ ਤੋ ਇਹ ਜੋ ਇਸ ਜਗ੍ਹਾ ਕਾ ਨਾਮ ਕਿਆ ਹੈ ਇਹ ਗੁਪੁਗ ਹੈ ਗੁਪੁਗ ਅੱਛਾ ਗੁਪੁਗ ਕੇ ਅੰਦਰ ਹੀ ਹੈ ਔਰ ਇਹ ਕਿਤਨਾ ਗਹਿਰਾ ਕਿਤਨਾ ਹੋਗਾ ਇਹ ਤਾਂ ਬਹੁਤ ਹੋਗਾ ਇਹ ਤੋ ਪਾਣੀ ਕਮ ਹੈ ਨਾ ਅੱਛਾ ਪਾਣੀ ਕਮ ਹੈ ਤੋ ਪਾਣੀ ਕਮ ਹੋ ਗਿਆ ਔਰ ਗਰਮੀ ਮੈਂ ਮਤਲਬ ਪੂਰਾ ਪਾਣੀ ਹੋ ਜਾਤਾ ਹੈ ਠੀਕ ਹੈ ਬਈ ਔਰ ਐਸੇ ਦੇਖ ਕੇ ਬਿਲਕੁਲ ਵੀ ਲੱਗ ਨਹੀਂ ਰਿਹਾ ਕਿ ਯਹਾਂ ਪੇ ਪਾਣੀ ਹੋਤਾ ਹੋਗਾ ਹੈ ਨਾ ਸੋ ਐਸਾ ਬਿਲਕੁਲ ਜ਼ਮੀਨ ਜੈਸਾ ਲੱਗ ਰਿਹਾ ਹੈ ਠੀਕ ਹੈ ਭਈਆ ਬਹੁਤ ਬਹੁਤ ਥੈਂਕ ਯੂ ਆਪਕਾ ਨਾਮ ਨਵਦੀਪ ਸਿੰਘ ਮੇਰਾ ਨੂਰਬੂ ਨੂਰਬੂ ਥੈਂਕ ਯੂ ਬ੍ਰੋ ਸੋ ਵਧੀਆ ਲੱਗਿਆ ਬਈ ਬਾਈ ਨਾਲ ਮਿਲ ਕੇ ਬਾਈ ਨੇ ਆਪਾਂ ਨੂੰ ਜਾਣਕਾਰੀ ਵੀ ਦਿੱਤੀ ਸੋ ਇਹ ਬਾਈ ਯਾਰਾਂ ਤੋਂ ਸਟਿੱਕ ਲੈ ਕੇ ਆਪਾਂ ਦੋ ਚਾਰ ਸ਼ੋਟ ਵੀ ਖੇਡ ਲਏ ਕਾਫੀ ਵਧੀਆ ਮਾਹੌਲ ਆ ਬਈ ਇੱਥੇ ਨਾ ਸੋ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਆਹ ਦੇਖੋ ਇਹ ਘੱਟ ਆ ਇਹਦੇ ਉੱਤੇ ਜੇ ਮੈਂ ਹੁਣ ਪੂਰਾ ਪੈਰ ਰੱਖ ਦੂੰਗਾ ਤਾਂ ਇਹ ਅੰਦਰ ਚਲਾ ਜਾਊਗਾ ਸ਼ਾਇਦ ਇੱਥੇ ਘੱਟ ਜੰਮੀ ਹੋਈ ਆ ਮੈਨੂੰ ਲੱਗਿਆ ਸੀ ਕਿ ਕੋਈ ਚਾਰਜਸ ਵਗੈਰਾ ਲੈ ਕੇ ਸ਼ਾਇਦ ਇੱਥੇ ਕਰਵਾ ਦਿੰਦੇ ਹੋਣਗੇ ਪਰ ਬਾਈ ਨੇ ਜਿਵੇਂ ਦੱਸਿਆ ਉਹ ਕਹਿੰਦਾ ਇੱਦਾਂ ਦਾ ਕੁਛ ਨਹੀਂ ਯਾਰ ਆਪਦਾ ਉਹ ਪ੍ਰੈਕਟਿਸ ਕਰਨ ਲਈ ਇੱਥੇ ਸਾਰੇ ਆਉਂਦੇ ਆ ਸਕੇਟਿੰਗ ਵਾਲੇ ਵੀ ਕੁਛ ਇੱਦਾਂ ਹੀ ਆ
ਪਤਾ ਨਹੀਂ ਕੌਣ ਕਹਿੰਦਾ ਸੀਗਾ ਕਿ 500 ਰੁਪਏ ਪਰ ਘੰਟੇ ਦਾ ਲੈ ਕੇ ਕਰਵਾ ਦਿੰਦੇ ਉਹ ਚਲੋ ਆਪਾਂ ਉਹ ਕਰਨਾ ਵੀ ਕਿ ਐਡਾ ਹੱਡ ਹੀ ਤੜਾਵਾਂਗੇ ਅਤੇ ਇੱਦਾਂ ਦੇਖ ਕੇ ਨਜ਼ਾਰਾ ਲੈ ਲਿਆ ਅਤੇ ਦੇਖ ਦਿਓ ਆਪਾਂ ਸ਼ਾਟ ਵੀ ਜਿਹੜੇ ਹਾਕੀ ਦੇ ਆ ਉਹ ਮਾਰ ਲਏ ਆ ਸੋ ਟੂਰਨਾਮੈਂਟ ਵੀ ਬਈ ਲੇਹ ਦੇ ਵਿੱਚ ਇੱਥੇ ਹੁੰਦਾ ਲਗਭਗ ਤੁਸੀਂ ਐਂ ਲਾ ਲਓ 2-2.5 ਮਹੀਨੇ ਤੱਕ ਇੱਥੇ ਖੇਡਦੇ ਰਹਿੰਦੇ ਆ ਅਤੇ 2-2.5 ਮਹੀਨੇ ਦੇ ਵਿੱਚ ਹੀ ਸਾਰੇ ਟੂਰਨਾਮੈਂਟ ਪ੍ਰੈਕਟਿਸ ਸਭ ਕੁਛ ਇਹਨਾਂ ਦਾ ਇਸੇ ਟਾਈਮ ਦੇ ਵਿੱਚ ਹੀ ਹੁੰਦਾ ਲਓ ਬਈ ਹੁਣ ਚੱਲੀਏ ਅਤੇ ਕਾਫੀ ਹੋ ਗਿਆ ਟਾਈਮ ਇੱਦਾਂ ਵਧੀਆ ਰਹਿੰਦਾ ਯਾਰ ਜੇ ਕਿ ਤੁਸੀਂ ਬੱਸ ਵਗੈਰਾ 'ਤੇ ਆਉਂਗੇ ਫਿਰ ਇਹ ਸਾਰੀਆਂ ਚੀਜ਼ਾਂ ਨਹੀਂ ਹੋ ਸਕਦੀਆਂ ਟੈਕਸੀ 'ਤੇ ਆਉਂਗੇ ਨੋਰਮਲੀ ਬਾਈ ਤੁਹਾਨੂੰ ਜਾਂਦੀ ਵਾਰ ਆਉਂਦੀ ਵਾਰ ਇੱਦਾਂ ਦਿਖਾਉਂਦਾ ਜਾਊਗਾ ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਜਿਹੜਾ ਆਨੰਦ ਲੈ ਸਕਦੇ ਹੋ ਅਤੇ ਇੱਥੇ ਟੇਬਲ ਵਗੈਰਾ ਲੱਗੇ ਹੋਇਆ ਬਾਈ ਬੈਂਚ ਵਗੈਰਾ ਬੈਠਣ ਲਈ ਅਤੇ ਇੱਥੇ ਬੈਠ ਵੀ ਸਕਦੇ ਹੋ ਇੱਧਰ ਵਾਲੀ ਜਿਹੜੀ ਇਹ ਮੇਰੇ ਹਿਸਾਬ ਨਾਲ ਥੋੜ੍ਹੀ ਜਿਹੀ ਮਤਲਬ ਐਂ ਵੀ ਇੱਥੇ ਨਹੀਂ ਜਾਇਆ ਜਾ ਸਕਦਾ ਹਾਂ ਦੇਖੋ ਇੱਥੇ ਵੀ ਇਹ ਖੇਡਦੇ ਆ ਬਾਈ ਆਹ ਦੇਖੋ ਇੱਥੇ ਵੀ ਆ ਪਿਆ ਹੋਇਆ ਆਈਸ ਹੋਕੀ ਵਾਲੇ ਪਰ ਮੈਨੂੰ ਐਂ ਲੱਗ ਰਿਹਾ ਵੀ ਇਹ ਜਿਵੇਂ ਘੱਟ ਜੰਮੀ ਹੋਵੇ ਬਾਕੀ ਪਤਾ ਨਹੀਂ ਪੈੜਾਂ ਤਾਂ ਪਈਆਂ ਹੋਈਆਂ ਪਰ ਐਂ ਵਿੱਚ ਕਿਤੇ ਐਂ ਲੱਗਦਾ ਜਿਵੇਂ ਪਾਣੀ ਜਿਹਾ ਦਿਖ ਰਿਹਾ ਹੋਵੇ ਉਹਦੇ 'ਤੇ ਨਹੀਂ ਦਿਖ ਰਿਹਾ ਉਹ ਬਿਲਕੁਲ ਐਂ ਜੰਮੀ ਹੋਈ ਚਾਦਰ ਵਾਂਗੂ ਦਿਖ ਰਹੀ ਹੈ ਕੀ ਪਤਾ ਕੀ ਕਾਰਨ ਹੋਊਗਾ ਇਹਦਾ ਕੁਛ ਕਹਿ ਨਹੀਂ ਸਕਦੇ ਅਤੇ ਆਹ ਵੀ ਇੱਥੇ ਪਿਆ ਹੋਇਆ ਇਹਦੇ ਅੰਦਰ ਮਾੜਾ ਮੋਟਾ ਹੀ ਜਾ ਸਕਦੇ ਊਂ ਤਾਂ ਯਾਰ ਆਹ ਦੇਖੋ ਇੱਥੇ ਜਾਂਦੇ ਆ ਦੇਖੋ ਪਾਣੀ ਆ ਇਹ ਬਰਫ਼ ਆਹ ਦੇਖੋ ਸੋ ਇਹ ਤਾਂ ਮੈਨੂੰ ਦੇਖਣ ਨੂੰ ਐਂ ਲੱਗ ਰਿਹਾ ਵੀ ਜਿਵੇਂ ਜੰਮੀ ਨਾ ਹੋਵੇ ਜਦੋਂ ਜੰਮਦੀ ਹੋਊਗੀ ਇੱਥੇ ਵੀ ਖੇਡਦੇ ਹੋਣਗੇ ਪਰਾਂ ਵੀ ਹੈਗਾ ਮਤਲਬ ਇੱਥੇ ਘੱਟੋ ਘੱਟ 3-4 ਜਿਹੜੇ ਇੱਦਾਂ ਦੇ ਪ੍ਰੈਕਟਿਸ ਲਈ ਜਿਹੜੇ ਮੈਚ ਜਾਂ 4 ਹੋ ਸਕਦੇ ਆ ਇੰਨਾ ਵੱਡਾ ਬਈ ਇਹ ਸਿਸਟਮ ਜਿਹੜਾ ਇਹਨਾਂ ਦਾ ਨਾ ਸਕੇਟਿੰਗ ਪਲੱਸ ਆਈਸ ਹੋਕੀ ਉਹ ਦੇਖੋ ਪਰਲੇ ਪਾਸੇ ਵੀ ਹੈਗਾ ਕਾਫੀ ਵੱਡਾ ਪਰ ਫਿਲਹਾਲ ਖੇਡ ਸਿਰਫ ਇੱਥੇ ਹੀ ਰਹੇ ਆ ਹੁਣ ਆ ਗਏ ਆਪਾਂ ਇੱਕ ਬੁੱਧਿਸਟ ਮੋਨੈਸਟਰੀ ਵਾਲੇ ਪਾਸੇ ਇਹ ਬਿਲਕੁਲ ਇੱਕ ਛੋਟੀ ਜਿਹੀ ਰੋਡ ਇੱਧਰ ਨੂੰ ਜਾ ਰਹੀ ਆ ਲੇਹ ਨੂੰ ਜਿਹੜੀ ਰੋਡ ਜਾ ਰਹੀ ਉਹ ਰਹਿ ਗਈ ਉੱਧਰ ਸਾਰਾ ਲੇਹ ਸ਼ਹਿਰ ਰਹਿ ਗਿਆ ਸੋ ਇੱਧਰ ਉੱਤੇ ਇੱਕ ਮੋਨੈਸਟਰੀ ਬਣੀ ਹੋਈ ਆ ਜੋ ਐਸੇ ਘੁਮਾਤੇ ਬੁੱਧਿਸਟ ਲੋਕ ਇਸਕੋ ਕਿਆ ਬੋਲਤੇ ਹੈ ਮੰਤਰਾ ਮੰਤਰਾ ਐਸੇ ਘੁਮਾਤੇ ਤੋ ਕੁਛ ਪੜ੍ਹਤੇ ਵੀ ਹੈ ਸਾਥ ਮੇਂ ਠੀਕ ਅੱਛਾ ਸੋ ਵੀ ਮੰਤਰਾ ਬੋਲਦੇ ਆ ਇਹਨੂੰ ਬੁੱਧਿਸਟ ਲੋਕ ਇਹਨੂੰ ਤੁਸੀਂ ਬਹੁਤ ਸਾਰੀਆਂ ਹੋ ਵੀ ਬੁੱਧਿਸਟ ਕੰਟਰੀਜ਼ ਦੇ ਵਿੱਚ ਇਸ ਚੀਜ਼ ਨੂੰ ਦੇਖਿਆ ਹੋਣਾ ਸੋ ਅਤੇ ਪਹਿਲਾਂ ਗੱਡੀ ਲਾ ਕੇ ਫਿਰ ਆਪਾਂ ਉੱਪਰ ਚੱਲਦੇ ਹਾਂ ਅਤੇ ਆਪਾਂ ਦੇਖਦੇ ਹਾਂ ਹਮ ਲੋਕ ਵੀ ਕਰ ਸਕਦੇ ਹਾਂ ਇਸਕੋ ਐਸੇ ਘੁੰਮਾ ਸਕਦੇ ਠੀਕ ਹੈ ਕਿ ਯਾਰ ਆਈਸ ਹੋਕੀ ਵਾਲਾ ਜਿਹੜਾ ਨਾ ਹੁਣ ਤੱਕ ਦਾ ਮੈਨੂੰ ਲੇਹ ਦੇ ਵਿੱਚ ਆ ਕੇ ਸਭ ਤੋਂ ਇੰਟਰਸਟਿੰਗ ਚੀਜ਼ ਉਹੀ ਲੱਗੀ ਸਭ ਤੋਂ ਘੈਂਟ ਚੀਜ਼ ਮੈਨੂੰ ਉਹੀ ਲੱਗੀ ਬਾਜੂ ਸਥਲ ਕੀ ਫੋਟੋ ਖਿੱਚਣਾ ਸਖਤ ਮਨਾ ਹਾਂਜੀ ਉਹਦੀ ਨਹੀਂ ਖਿੱਚਦੇ ਕਿਉਂਕਿ ਲੋਕ ਜਿਹੜਾ ਨਾ ਯਾਰ ਉਹਦੀ ਖਿੱਚ ਲੈਂਦੇ ਹੋਣਗੇ ਉੱਥੇ ਵਾਯੂ ਸੈਨਾ ਦੇ ਜਿਹੜੇ ਬਣੇ ਹੋਏ ਆ ਅਤੇ ਆਪਾਂ ਤਾਂ ਇੱਧਰੋਂ ਦੀ ਜਾਣਾ ਇੱਥੋਂ ਦੀ ਹੈ ਨਾ ਰਸਤਾ ਇਹਦਾ ਸ਼ਿਕਾਰੀ ਕਿਵੇਂ ਝਾਕ ਰਿਹਾ ਵੱਢ ਬੁੱਢੀ ਨਾ ਲਵੇ ਬਣਿਆ ਹੋਇਆ ਜੀ ਮੰਤਰਾ ਕਹਿੰਦੇ ਇਹਨੂੰ ਹੈ ਨਾ ਸੋ ਇੱਧਰ ਬਣੀ ਹੋਈ ਆ ਉੱਪਰ ਹੈ ਮੋਨੈਸਟਰੀ ਉੱਪਰ ਕਿੱਧਰ ਅੱਛਾ ਇੱਧਰ ਸੇ ਠੀਕ ਹੈ ਪਾਣੀ ਵੀ ਹੈ ਪੀਣੇ ਕਾ ਯਹਾਂ ਪੇ ਗਰਮ ਪਾਣੀ ਮਿਲ ਸਕਤਾ ਮੁਸ਼ਕਿਲ ਹੈ ਗਰਮ ਪਾਣੀ ਨਹੀਂ ਮਿਲੇਗਾ ਹਾਂ ਆਹ ਦੇਖੋ ਇੱਦਾਂ ਇਹਨਾਂ ਨੇ ਛੋਟੇ ਵੀ ਲਾਏ ਹੁੰਦੇ ਆ ਇਹਨਾਂ ਨੂੰ ਇੱਦਾਂ ਘੁਮਾਉਂਦੇ ਆ ਜਿੱਦਾਂ ਦੇਖੋ ਇੱਦਾਂ ਕਰਕੇ ਉਸ ਤੋਂ ਬਾਅਦ ਇਹਨੂੰ ਇੱਦਾਂ ਘੁਮਾਉਂਦੇ ਆ ਅਤੇ ਮੰਤਰ ਜਿਹੜਾ ਕੋਈ ਹੁੰਦਾ ਇਹਨਾਂ ਦਾ ਉਹ ਪੜ੍ਹਦੇ ਆ ਕਾਫੀ ਭਾਰਾ ਯਾਰ ਇਹ ਇੱਧਰ ਇੱਕ ਜੋਤ ਵੀ ਜਗ ਰਹੀ ਆ ਮੋਨੈਸਟਰੀ ਜਿਹੜੀ ਆ ਕਾਫੀ ਉੱਤੇ ਆ ਅਤੇ ਇਹਦੇ ਨਾਲ ਹੀ ਇੱਕ ਘੰਟੀ ਵੀ ਲੱਗੀ ਹੁੰਦੀ ਹੈ ਹਰ ਥਾਂ ਹੀ ਇੱਦਾਂ ਲੱਗੀ ਹੁੰਦੀ ਹੈ ਘੰਟੀ ਇਹਨੂੰ ਵੀ ਵਜਾਉਂਦੇ ਹੁੰਦੇ ਆ ਪਤਾ ਨਹੀਂ ਯਾਰ ਇਹਦੇ ਨਾਲ ਕਿਸ ਚੀਜ਼ ਨਾਲ ਲੱਗ ਗਿਆ ਆਪੇ ਵੱਜਦੀ ਆ ਇਹ ਮੈਨੂੰ ਪਤਾ ਨਹੀਂ ਗਾ ਪਰ ਵਜਾਉਂਦੇ ਹੁੰਦੇ ਹੁਣ ਮੈਂ ਘੁਮਾਇਆ ਉਹ ਤਾਂ ਵੱਜੀ ਨਹੀਂ ਖੈਰ ਬਹੁਤ ਸਾਰੀਆਂ ਪੌੜੀਆਂ ਇੱਥੋਂ ਵੈਸੇ ਬਰਫ਼ ਜਿਹੜੀ ਆ ਸਾਫ਼ ਕੀਤੀ ਹੋਈ ਕਿਉਂਕਿ ਉੱਤੇ ਮੈਨੂੰ ਇੱਦਾਂ ਲੱਗਦਾ ਵੀ ਘਰ ਵਗੈਰਾ ਵੀ ਹੈਗਾ ਇਕੱਲੀ ਮੋਨੈਸਟਰੀ ਨਹੀਂ ਲੱਗਦੀ ਪਰਿਕਰਮਾ ਕਲੋਕ ਵਾਈਸ ਇਹ ਸਾਰਾ ਕੁਛ ਇੱਥੇ ਬੁੱਧਿਸਟ ਦਾ ਕੁਛ ਲਿਖਿਆ ਹੋਇਆ ਬੁੱਧਿਸਟ ਦੀ ਹੀ ਕੋਈ ਭਾਸ਼ਾ ਹੈ ਇਹਨਾਂ ਨੂੰ ਵੀ ਇੱਦਾਂ ਘੁਮਾ ਸਕਦੇ ਹਾਂ ਦੇਖੋ ਇੱਥੇ ਵੀ ਆਪਦੀ ਜੋਤ ਵਗੈਰਾ ਜਗਾਉਂਦੇ ਆ ਜਿੱਦਾਂ ਕਿ ਇੱਥੇ ਦੇਖੋ ਬਟਰ ਲੈਂਪ ਤੇਲ ਘਿਓ ਵਗੈਰਾ ਜੋ ਵੀ ਆ ਉਹ ਸਾਰਾ ਪਿਆ ਹੋਇਆ ਦੇਖੋ ਅੰਦਰ ਜਾ ਕੇ ਇੱਦਾਂ ਬੁੱਧਿਸਟ ਲੋਕ ਜਿਹੜੇ ਜਗਾਉਂਦੇ ਆ ਓਮ ਮਨੀ ਪਦਮੇ ਹੰਗ ਪਤਾ ਨਹੀਂ ਮੰਤਰ ਲਿਖਿਆ ਹੋਇਆ ਜਾਂ ਮਤਲਬ ਇਹਨਾਂ ਦਾ ਨਾਮ ਹੈ ਹੁਣ ਜਿੰਨੀਆਂ ਪੌੜੀਆਂ ਚੜ੍ਹ ਕੇ ਆਇਆ ਉਨੀਆਂ ਥੱਲੇ ਵੀ ਜਾਣਾ ਪੈਣਾ ਵੀ ਮੋਨੈਸਟਰੀ ਕੁੱਤੇ ਇੱਥੇ ਵੀ ਬਹੁਤ ਸਾਰੇ ਆਏ ਛੋਟਾ ਜਿਹਾ ਥੱਲੇ ਤਾਂ ਨਹੀਂ ਆ ਗਿਆ ਲੰਘ ਗਿਆ ਸੋ ਕੁੱਤੇ ਪੂਰੇ ਲੇਹ ਦੇ ਵਿੱਚ ਹੀ ਦੇਖਣ ਨੂੰ ਤੁਹਾਨੂੰ ਬਹੁਤ ਸਾਰੇ ਮਿਲਣਗੇ ਅਤੇ ਕਾਫੀ ਉੱਚਾਈ 'ਤੇ ਸੀਗੀ ਪਹਿਲਾਂ ਮੈਂ ਸੋਚਦਾ ਸੀ ਕਿ ਮੈਨੂੰ ਵੈਸੇ ਹੀ ਸਾਹ ਚੜ੍ਹੀ ਜਾਂਦਾ ਫਿਰ ਰਾਤ ਮੈਨੂੰ ਪਤਾ ਲੱਗਿਆ ਕਿ ਨਹੀਂ ਯਾਰ ਇੱਥੇ ਆਕਸੀਜਨ ਘੱਟ ਆ ਆਕਸੀਜਨ ਦਾ ਲੈਵਲ ਘੱਟ ਜਾਂਦਾ ਬੰਦੇ 'ਚ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਸਾਹ ਵੀ ਛਿੱਜ ਜਾਂਦਾ ਹਰ ਬੰਦੇ ਦਾ ਇੱਦਾਂ ਸੌ ਸਾਹ ਹੋਇਆ ਹੁੰਦਾ
आगे घूम के वापस तो उस जगह पर जितों शुरू किया सीगा। तो उम्मीद करदा वीडियो वधिया लगी होगी, जेकर वधिया लगी है तो लाइक कमेंट शेयर जरूर करो। इंस्टाग्राम पर फॉलो नहीं करते तो इंस्टाग्राम पर फॉलो कर सकते हो, ऑफिशियल नवदीप ब्राड़ थले आई डी लिखी भी आ रही होगी। चंगा जी, सत श्री अकाल, मिलते हैं अगली वीडियो के, रब राखा जी।